ए आकाशवाणी जलंधर है। हुण तुसी अमन देव तों खबरां सुनो। विदेश मंत्री डॉ एस जयशंकर ने कहा कि भारत आस्ट्रेलिया रणनीतिक भाईवाली वड्डियां पुलांगा पुट रही है। उत्तराकाशी च ढह ढेरी होई सिलक्यारा सुरंग विच बचाव कार्य लगातार जारी ने। प्रधानमंत्री नरेन्द्र मोदी ने हालत का जायजा लिया। उन्होंने कहा कि सारे वर्करां नूं सुरक्षित बाहर कढ़ना सरकार की सर्वोच्च तरजीह है। केंद्रीय सूचना ते प्रसारण मंत्री अनुराग सिंह ठाकुर ने कहा कि सरकार रोजगार पैदा करन अते नौजवानों नूं फिल्मां दे खेत्र विच उत्तमता हासिल करने लई उत्साहित करने लई वचनबद्ध है। विकसित भारत संकल्प यात्रा नूं सफलतापूर्वक लागू करने लई पंजाब दे वख-वख जिलियां च मीटिंगां कीतियां जा रही ने। वीरवार विशाखापट्टनम च आस्ट्रेलिया खिलाफ शुरू हो रही पंज मैचां दी 2020 अंतरराष्ट्रीय सीरीज विच सूर्य कुमार यादव भारतीय टीम की कप्तानी करेंगे। विदेश मंत्री डॉ एस जयशंकर ने जोर देकर कहा कि भारत आस्ट्रेलिया रणनीतिक भाईवाली वड्डियां पुलांगा पुट रही है। उन्होंने आज नवी दिल्ली में अपने आस्ट्रेलियाई हमरुतबा पैनी वोंग नाल 14वीं विदेश मंत्री फ्रेमवर्क गलबात की। दोवां मंत्रियों ने त्रैतरी चौतरी ते बहुपक्षी फॉरमेटा विच नजदीकी सहयोग बारे चर्चा की। उन्होंने भारत प्रशांत ते पछमी एशिया खेतरां च भी विचारां दा आदान प्रदान किया। गलबात तों बाद एक सांझी प्रेस ब्रीफिंग विच डॉ जयशंकर ने कहा कि भारत आस्ट्रेलिया संबंधां दे हर पहलू नूं अगे वधाया जा रहा है। उन्होंने कहा कि उन्होंने सुरक्षा मुद्दियां दे व्यापक चर्चा की है। उन्होंने जोर देकर कहा कि उदार लोकतंत्र अते क्वैड भाईवालां दे रूप विच भारत अते आस्ट्रेलिया एक नियमा आधारित अंतरराष्ट्री निजाम लई काम करना जारी रखणगे अते अंतरराष्ट्री पाणियां विच नैविगेशन की स्वतंत्रता दा समर्थन करनगे। उन्होंने कहा कि भारत ते आस्ट्रेलिया की एक आजाद खुले समावेशी खुशहाल ते नेम आधारित हिंद प्रशांत खेतर लई सांझी वचनबद्धता है। विदेश मंत्री डॉ एस जयशंकर मंगलवार नूं दक्षणी अफ्रीका द्वारा आयोजित ब्रिक्स वर्चुअल सम्मेलन विच भारत की नुमाइंदगी करनगे जिथे ब्राजील रूस चीन अते दक्षणी अफ्रीका दे नेता पछमी एशिया की स्थिति ते चर्चा करनगे। यह मीटिंग इजराइल अते हमास विचकार चल रही जंग समेत मध्य पूर्व की स्थिति बारे दक्षणी अफ्रीका के राष्ट्रपति सिरिल रामाफोसा द्वारा एक सांझी प्रतिक्रिया बनाउण अते 6 हफ्तियां तों वध लंबे संघर्ष ते एक सांझे बयान नूं अपनाउण लई कीती जा रही है। संयुक्त राष्ट्र के सकत्तर जनरल एंटोनियो गुटरेस जो तुरंत जंगबंदी की मंग कर रहे ने भी मीटिंग विच शामिल होणगे। प्रधानमंत्री नरेन्द्र मोदी की प्रधानगी हेठ कल वर्चुअल G20 शिखर सम्मेलन हो जा रहा है। शिखर सम्मेलन बारे मीडिया नूं जानकारी दिंदिया G20 शेरपा अमिताभ कांत ने कहा कि यह दूजी वार होगा जदों प्रधानमंत्री 2.5 महीनियां दे अरसे विच G20 दे नेतावां दी मेज़बानी करनगे। उन्होंने कहा कि यह विश्व पद्धर ते भारत की ताकत अते श्री मोदी की अगवाई नूं दर्शाउंदा है। मीडिया के सवाल के जवाब च विदेश सकत्तर विनय मोहन क्वात्रा ने कहा कि कल होने वाले वर्चुअल सम्मेलन विच G20 नेतावां दी वड्डी बहुगिणती दे मौजूद रहने की उम्मीद है। उत्तराखंड च उत्तरकाशी विखे ढह ढेरी हुई सिलक्यारा सुरंग विच फसे 41 मजदूरों नूं सुरक्षित कढ़ने लई जंगी पद्धर ते बचाव कार्य जारी ने। प्रधानमंत्री नरेन्द्र मोदी ने अज उत्तराखंड के मुख्यमंत्री पुष्कर सिंह धामी नाल फोन ते गल कीती अते बचाव कार्रवाईयां दा जायजा लिया। उन्होंने कहा कि सारे मजदूरों नूं सुरक्षित बाहर कढ़ना सरकार की पहली तरजीह है। इस दौरान बचाव कार्य नूं होर तेज करने लई एक वर्टिकल ड्रिलिंग मशीन सुरंग के उपरले हिस्से तों घटना वाली थां ते पहुंचाई गई। एक महत्वपूर्ण कार्रवाई विच एक एंडोस्कोपिक फलैक्सी कैमरा सफलतापूर्वक ढह ढेरी हुए हिस्से विच दाखल किया गया अते इस तों लए गए दृश्यां ने फसे हुए कर्मचारियों नाल पहली बार गलबात लई राह पदरा किया। इस तों पहलां बचाव कर्मचारी सुरंग दे अंदर 6 इंच की पाइप पाउण विच सफल रहे। इस राही सुरंग दे अंदर फसे मजदूरां तक भोजन पानी आक्सीजन अते दवाईयां समेत जरूरी समगरी पहुंचाई जा रही है। प्रधानमंत्री नरेन्द्र मोदी ने नेत्र विज्ञान के प्रसिद्ध माहिर शंकर नेत्रालय के संस्थापक डॉ एस एस बद्रीनाथ के देहांत ते दुख प्रगट किया है। आज एक सोशल मीडिया पोस्ट में श्री मोदी ने कहा कि अखां की देखभाल में डॉ बद्रीनाथ के योगदान और समाज लई उन्हां दी निरंतर सेवा ने अमिट छाप छड्डी है। प्रधानमंत्री ने कहा कि डॉ बद्रीनाथ का काम पीढ़ियों नूं प्रेरित करता रहेगा। केंद्रीय सूचना ते प्रसारण मंत्री अनुराग सिंह ठाकुर ने कहा कि सरकार रोजगार पैदा करन
ਉਤਪਾਦਕ ਆਰਥਿਕਤਾ ਨੂੰ ਹੁਲਾਰਾ ਦੇਣ ਅਤੇ ਨੌਜਵਾਨਾਂ ਨੂੰ ਫਿਲਮਾਂ ਦੇ ਖੇਤਰ ਵਿਚ ਉੱਤਮਤਾ ਹਾਸਲ ਕਰਨ ਲਈ ਉਤਸ਼ਾਹਿਤ ਕਰਨ ਲਈ ਵਚਨਬੱਧ ਹੈ। ਉਨ੍ਹਾਂ ਨੇ ਇਹ ਗੱਲ ਅੱਜ ਗੋਆ ਵਿਚ ਇੰਟਰਨੈਸ਼ਨਲ ਫਿਲਮ ਫੈਸਟੀਵਲ ਆਫ ਇੰਡੀਆ ਇਫੀ ਵਿਚ 75 ਕ੍ਰੀਏਟਿਵ ਮਾਈਂਡਸ ਆਫ ਟੁਮਾਰੋ ਪਹਿਲਕਦਮ ਦੇ ਜੇਤੂਆਂ ਲਈ 48 ਘੰਟੇ ਦੇ ਫਿਲਮ ਮੇਕਿੰਗ ਚੈਲੰਜ ਦੀ ਸ਼ੁਰੂਆਤ ਕਰਦਿਆਂ ਕਹੀ। ਸ੍ਰੀ ਠਾਕੁਰ ਨੇ ਕਿਹਾ ਕਿ ਇਹ ਪਹਿਲਕਦਮੀ ਦੇਸ਼ ਦੇ ਕੋਨੇ ਕੋਨੇ ਤੋਂ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਅਤੇ ਉਨ੍ਹਾਂ ਨੂੰ ਸਹਾਇਤਾ ਦੇਣ ਲਈ ਸਰਕਾਰ ਦੇ ਯਤਨਾਂ ਦਾ ਹਿੱਸਾ ਹੈ। ਉਨ੍ਹਾਂ ਕਿਹਾ ਕਿ ਇਸ ਸਾਲ ਦੇ 75 ਕ੍ਰੀਏਟਿਵ ਮਾਈਂਡਸ ਆਫ ਟੁਮਾਰੋ 19 ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੋਂ ਨੇ, ਜਿਨ੍ਹਾਂ ਵਿਚ ਮਣੀਪੁਰ, ਓਡੀਸ਼ਾ ਅਤੇ ਮੱਧ ਪ੍ਰਦੇਸ਼ ਸ਼ਾਮਲ ਨੇ। ਸ੍ਰੀ ਠਾਕੁਰ ਨੇ ਕਿਹਾ ਕਿ ਇਹ ਪਹਿਲਕਦਮੀ ਦਾ ਉਦੇਸ਼ ਉਨ੍ਹਾਂ ਨੂੰ ਮੀਡੀਆ ਅਤੇ ਮਨੋਰੰਜਨ ਦੇ ਖੇਤਰ ਵਿਚ ਬੇਮਿਸਾਲ ਮੌਕੇ ਪ੍ਰਦਾਨ ਕਰਨਾ ਹੈ। ਉਨ੍ਹਾਂ ਕਿਹਾ ਕਿ ਫਿਲਮ ਨਿਰਮਾਣ ਸਿਰਫ ਕੰਟੈਂਟ ਕ੍ਰੀਏਸ਼ਨ ਬਾਰੇ ਨਹੀਂ ਹੈ, ਇਹ ਮਾਰਕੀਟਿੰਗ ਅਤੇ ਇਸ ਨੂੰ ਵੱਧ ਤੋਂ ਵੱਧ ਦਰਸ਼ਕਾਂ ਤੱਕ ਪਹੁੰਚਾਉਣ ਬਾਰੇ ਵੀ ਹੈ। ਇਹ ਖਬਰਾਂ ਤੁਸੀਂ ਆਕਾਸ਼ਵਾਣੀ ਜਲੰਧਰ ਤੋਂ ਸੁਣ ਰਹੇ ਹੋ। ਕੇਂਦਰੀ ਯੋਜਨਾਵਾਂ ਨੂੰ ਆਮ ਲੋਕਾਂ ਤੱਕ ਯਕੀਨੀ ਪੁੱਜਦਾ ਕਰਨ ਲਈ ਕੇਂਦਰ ਸਰਕਾਰ ਵੱਲੋਂ 15 ਨਵੰਬਰ ਤੋਂ 26 ਜਨਵਰੀ 2024 ਤੱਕ ਵਿਕਸਿਤ ਭਾਰਤ ਸੰਕਲਪ ਯਾਤਰਾ ਸ਼ੁਰੂ ਕੀਤੀ ਗਈ ਹੈ। ਇਹ ਜਾਣਕਾਰੀ ਫਤਹਿਗੜ੍ਹ ਸਾਹਿਬ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਪ੍ਰਨੀਤ ਸ਼ੇਰਗਿੱਲ ਨੇ ਇਸ ਯਾਤਰਾ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਸੱਦੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਦਿੱਤੀ। ਉਨ੍ਹਾਂ ਦਸਿਆ ਕਿ ਕੇਂਦਰ ਸਰਕਾਰ ਦੀ ਇਸ ਪਹਿਲ ਤਹਿਤ ਇਹ ਯਾਤਰਾ 24 ਨਵੰਬਰ ਤੋਂ ਜ਼ਿਲ੍ਹਾ ਫਤਹਿਗੜ੍ਹ ਸਾਹਿਬ ਦੇ ਵੱਖ ਵੱਖ ਪਿੰਡਾਂ ਵਿਚ ਪਹੁੰਚ ਕੇ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਸਬੰਧੀ ਜਾਗਰੂਕ ਕਰੇਗੀ। ਉਨ੍ਹਾਂ ਕਿਹਾ ਕਿ ਪਿੰਡਾਂ ਵਿਚ ਜਾਗਰੂਕਤਾ ਵੈਨਾਂ ਨੂੰ ਭੇਜ ਕੇ ਕੈਂਪ ਲਾਏ ਜਾਣਗੇ, ਜਿਸ ਦੀ ਜਾਣਕਾਰੀ ਸਬੰਧਤ ਪਿੰਡਾਂ ਨੂੰ ਦਿੱਤੀ ਜਾਏਗੀ ਅਤੇ ਮੌਕੇ ਤੇ ਹੀ ਯੋਗ ਲਾਭਪਾਤਰੀਆਂ ਨੂੰ ਯੋਜਨਾਵਾਂ ਦੇ ਪ੍ਰੋਗਰਾਮ ਦੇ ਲਾਭ ਦਿੱਤੇ ਜਾਣਗੇ। ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਕਰਨ ਲਈ ਇਨ੍ਹਾਂ ਕੈਂਪਾਂ ਵਿਚ ਸਭਿਆਚਾਰਕ ਪ੍ਰੋਗਰਾਮ, ਨਾਟਕ ਅਤੇ ਕੁਇਜ਼ ਮੁਕਾਬਲੇ ਵੀ ਕਰਾਏ ਜਾਣਗੇ। ਡਿਪਟੀ ਕਮਿਸ਼ਨਰ ਨੇ ਸਮੂਹ BDPOs ਨੂੰ ਹਦਾਇਤ ਕੀਤੀ ਹੈ ਕਿ ਉਨ੍ਹਾਂ ਦੇ ਅਧੀਨ ਆਉਂਦੇ ਪਿੰਡਾਂ ਵਿਚ ਇਨ੍ਹਾਂ ਜਾਗਰੂਕਤਾ ਵੈਨ ਤੇ ਪਹੁੰਚਣ ਸਮੇਂ ਚਲਾਏ ਜਾਣ ਵਾਲੇ ਸਮਾਗਮ ਦੀ ਤਿਆਰੀ ਪਹਿਲਾਂ ਤੋਂ ਹੀ ਕੀਤੀ ਜਾਏ। ਇਸ ਸਬੰਧੀ ਢੁਕਵੀਂ ਥਾਂ ਦੀ ਸ਼ਨਾਖਤ ਕਰਕੇ ਸਟੇਜ ਅਤੇ ਹੋਰ ਪ੍ਰਬੰਧ ਮੁਕੰਮਲ ਕਰ ਲਏ ਜਾਣ ਅਤੇ ਪਿੰਡਾਂ ਦੇ ਲੋਕਾਂ ਨੂੰ ਪਹਿਲਾਂ ਤੋਂ ਹੀ ਇਸ ਸਬੰਧੀ ਮੁਨਾਦੀ ਕਰਾ ਕੇ ਦਸਿਆ ਜਾਏ ਤਾਂ ਜੋ ਪਿੰਡਾਂ ਦੇ ਵੱਧ ਤੋਂ ਵੱਧ ਲੋਕ ਇਸ ਸਮਾਗਮ ਵਿਚ ਹਿੱਸਾ ਲੈ ਕੇ ਸਰਕਾਰ ਦੀਆਂ ਭਲਾਈ ਯੋਜਨਾਵਾਂ ਸਬੰਧੀ ਜਾਗਰੂਕ ਹੋਣ ਅਤੇ ਇਨ੍ਹਾਂ ਦਾ ਵੱਧ ਤੋਂ ਵੱਧ ਲਾਭ ਉਠਾ ਸਕਣ। ਇਸ ਦੌਰਾਨ ਵਿਕਸਿਤ ਭਾਰਤ ਸੰਕਲਪ ਯਾਤਰਾ ਸਬੰਧੀ ਸੂਬਾ ਇੰਚਾਰਜ ਸਕੱਤਰ ਕਪਿਲ ਮੀਣਾ ਦੀ ਪ੍ਰਧਾਨਗੀ ਹੇਠ ਇਕ ਮੀਟਿੰਗ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਬਰਨਾਲਾ ਵਿਖੇ ਹੋਈ, ਜਿਸ ਵਿਚ ਕੇਂਦਰੀ ਯੋਜਨਾਵਾਂ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਨ ਸਬੰਧੀ ਵਿਚਾਰ ਵਟਾਂਦਰੇ ਕੀਤੇ ਗਏ। ਉਨ੍ਹਾਂ ਦਸਿਆ ਕਿ ਕੇਂਦਰੀ ਯੋਜਨਾਵਾਂ ਜ਼ਮੀਨੀ ਪੱਧਰ ਤੇ ਲਾਗੂ ਕਰਨ ਲਈ ਹੀ ਕੇਂਦਰ ਸਰਕਾਰ ਨੇ ਵਿਕਸਿਤ ਭਾਰਤ ਸੰਕਲਪ ਯਾਤਰਾ ਸ਼ੁਰੂ ਕੀਤੀ ਹੈ। ਡਿਪਟੀ ਕਮਿਸ਼ਨਰ ਪੂਨਮਦੀਪ ਕੌਰ ਨੇ ਦਸਿਆ ਕਿ ਵਿਕਸਿਤ ਭਾਰਤ ਸੰਕਲਪ ਯਾਤਰਾ ਨੂੰ ਸਫਲਤਾਪੂਰਵਕ ਲਾਗੂ ਕਰਨ ਲਈ ਜ਼ਿਲ੍ਹਾ ਪੱਧਰੀ ਕਮੇਟੀ ਗਠਿਤ ਕਰਨ ਦੇ ਨਾਲ ਹੀ ਯੋਜਨਾਵਾਂ ਦੇ ਨੋਡਲ ਅਫਸਰ ਵੀ ਨਿਯੁਕਤ ਕਰ ਲਏ ਗਏ ਨੇ। ਉਨ੍ਹਾਂ ਦਸਿਆ ਕਿ ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਜਾਗਰੂਕਤਾ ਵੈਨਾਂ 23 ਨਵੰਬਰ ਨੂੰ ਜ਼ਿਲ੍ਹਾ ਬਰਨਾਲਾ ਵਿਚ ਦਾਖਲ ਹੋਣਗੀਆਂ। ਨੀਤੀ ਆਯੋਗ ਦੇ ਅਧੀਨ ਅਟਲ ਇਨੋਵੇਸ਼ਨ ਮਿਸ਼ਨ ਨੇ ਅੱਜ ਨਵੀਂ ਦਿੱਲੀ ਵਿਚ ਰੈਪਿਡ ਇਨੋਵੇਸ਼ਨ ਐਂਡ ਸਟਾਰਟਅਪ ਐਕਸਪੈਂਸ਼ਨ ਰਾਈਜ਼ ਨਾਮਕ ਇਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਹੈ। ਇਹ ਪ੍ਰੋਗਰਾਮ ਭਾਰਤ ਅਤੇ ਆਸਟ੍ਰੇਲੀਆ ਵਿਚ ਸਰਕੂਲਰ ਅਰਥ ਵਿਵਸਥਾ ਤਕਨੀਕਾਂ ਅਤੇ ਹੱਲਾਂ ਤੇ ਕੰਮ ਕਰ ਰਹੇ ਸਟਾਰਟਅਪਸ ਅਤੇ ਛੋਟੇ ਦਰਮਿਆਨੇ ਆਕਾਰ ਦੇ ਉਦਯੋਗਾਂ ਦਾ ਸਮਰਥਨ ਕਰੇਗਾ। ਪ੍ਰੋਗਰਾਮ ਲਈ ਅਰਜ਼ੀਆਂ ਹੁਣ ਅਗਲੇ ਸਾਲ 7 ਜਨਵਰੀ ਤੱਕ riseaccelerator.org ਤੇ ਖੁੱਲ੍ਹੀਆਂ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ 594ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪੰਜਾਬ ਦਾ ਦੂਜਾ ਹਰਾ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿਚ ਕਪੂਰਥਲਾ ਜ਼ਿਲ੍ਹੇ ਦੇ ਆਹਲ ਕਲਾਂ ਤੋਂ ਚੱਲ ਕੇ ਸੁਲਤਾਨਪੁਰ ਲੋਧੀ ਪਹੁੰਚਿਆ। ਇਹ ਨਗਰ ਕੀਰਤਨ ਹੜ੍ਹ ਪ੍ਰਭਾਵਿਤ ਇਲਾਕੇ ਦੇ 16 ਪਿੰਡਾਂ ਵਿਚੋਂ ਦੀ ਹੁੰਦਾ ਹੋਇਆ ਪਵਿੱਤਰ ਵੇਈਂ ਦੇ ਕੰਢੇ ਕੰਢੇ ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਵਿਖੇ ਪਹੁੰਚਿਆ। ਨਗਰ ਕੀਰਤਨ ਦੌਰਾਨ 5,000 ਬੂਟਿਆਂ ਦਾ ਪ੍ਰਸ਼ਾਦ ਸੰਗਤਾਂ ਵਿਚ ਵੰਡਿਆ ਗਿਆ ਅਤੇ ਹੁਣ ਤੱਕ 10,000 ਬੂਟਿਆਂ ਦਾ ਪ੍ਰਸ਼ਾਦ ਵੰਡਿਆ ਜਾ ਚੁੱਕਿਆ ਹੈ। ਬੱਲੇਬਾਜ਼ ਸੂਰਿਆ ਕੁਮਾਰ ਯਾਦਵ ਵੀਰਵਾਰ ਤੋਂ ਆਸਟ੍ਰੇਲੀਆ ਖਿਲਾਫ ਸ਼ੁਰੂ ਹੋ ਰਹੀ 5 ਮੈਚਾਂ ਦੀ 2020 ਸੀਰੀਜ਼ ਵਿਚ ਭਾਰਤੀ ਟੀਮ ਦੀ ਕਪਤਾਨੀ ਕਰਨਗੇ। ਪਹਿਲਾ ਮੈਚ ਵਿਸ਼ਾਖਾਪਟਨਮ ਵਿਚ ਖੇਡਿਆ ਜਾਏਗਾ। ਅੰਤ ਵਿਚ ਚੋਣਵੀਆਂ ਖਬਰਾਂ ਇਕ ਵਾਰ ਫੇਰ ਸੁਣ ਲਓ। ਵਿਦੇਸ਼ ਮੰਤਰੀ ਡਾ ਐਸ ਜੈਸ਼ੰਕਰ ਨੇ ਕਿਹਾ ਕਿ ਭਾਰਤ ਆਸਟ੍ਰੇਲੀਆ ਰਣਨੀਤਿਕ ਭਾਈਵਾਲੀ ਵੱਡੀਆਂ ਪੁਲਾਂਘਾਂ ਪੁੱਟ ਰਹੀ ਹੈ। ਉੱਤਰਕਾਸ਼ੀ ਵਿਚ ਢਹਿ ਢੇਰੀ ਹੋਈ ਸਿਲਕਿਆਰਾ ਸੁਰੰਗ ਚ ਬਚਾਅ ਕਾਰਜ ਲਗਾਤਾਰ ਜਾਰੀ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਾਲਤ ਦਾ ਜਾਇਜ਼ਾ ਲਿਆ। ਉਨ੍ਹਾਂ ਕਿਹਾ ਕਿ ਸਾਰੇ ਵਰਕਰਾਂ ਨੂੰ ਸੁਰੱਖਿਆ ਤੋਂ ਬਾਹਰ ਕੱਢਣਾ ਸਰਕਾਰ ਦੀ ਸਰਵਉੱਚ ਤਰਜੀਹ ਹੈ। ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਅਨੁਰਾਗ ਸਿੰਘ ਠਾਕੁਰ ਨੇ ਕਿਹਾ ਕਿ ਸਰਕਾਰ ਰੁਜ਼ਗਾਰ ਪੈਦਾ ਕਰਨ ਅਤੇ ਨੌਜਵਾਨਾਂ ਨੂੰ ਫਿਲਮਾਂ ਦੇ ਖੇਤਰ ਚ ਉੱਤਮਤਾ ਹਾਸਲ ਕਰਨ ਲਈ ਉਤਸ਼ਾਹਿਤ ਕਰਨ ਲਈ ਵਚਨਬੱਧ ਹੈ। ਇਸ ਦੇ ਨਾਲ ਹੀ ਆਕਾਸ਼ਵਾਣੀ ਜਲੰਧਰ ਤੋਂ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ।